नहीं, वाहेगुरु जी का खालसा, वाहेगुरु जी की फतेह। जैत सिंह भाजी का बहुत बहुत धन्यवाद है जो कंसनट्रेटर की सेवा में लगातार सपोर्ट कर रहे हैं। कोई गल भाजी तुम करते रहो। अच्छा ठीक है। हाँ जी हाँ जी, तुम रिटायर्ड आर्मी करने नू? हाँ जी जी, थैंक यू जी। सेम सैक्टर से रहने हो? सेम सैक्टर। ठीक है जी, ठीक है। सेवा टोटल फ्री है जी, जो सिक्योरिटी है रिफंडेबल है। ठीक है जी, थैंक यू सो मच जी। सेवा टोटल फ्री है। ठीक है जी, बहुत बहुत धन्यवाद थोड़ा जी। परमात्मा होर थोड़ी ऑर्गेनाइजेशन नू पाग लावे। संगत जी इकट्ठे होकर कर रहे हैं भजन दी जी, है ना जी, भैन नू दे देंगे। जट सिंह भाजी का खास धन्यवाद है जो इन्होंने सेवाओं लगातार सपोर्ट कर रहे हैं। अंदर कोविड सेवा भी अलग अलग चली जा रही ने। उन्होंने दे दो जी ना। वाहेगुरु जी। जतन जतन, वाहिगुरु जी, अलग अलग तरीके की सेवावान सपोर्ट करना पैंता है, अलग अलग तरीके की सेवावान सपोर्ट करना पैंता है। ऑक्सीजन कंसनट्रेटर की सेवा चल रही है और नाल नाल आउट ऑफ द वे जाके भी करना पैंता है। पेशेंट का पता नहीं पॉजिटिव है नैगेटिव है, डॉक्टर्स ने डिस्चार्ज करता और ये भी नहीं पता पॉजिटिव है कि नैगेटिव है। ऑक्सीजन लैवल लगातार श्रिंक कर रहा सीगा, असी इत्थे बाहर रख लिया, सानूं पता ही नहीं नैगेटिव है पॉजिटिव है। पहले स्टेबल करते हैं, स्टेबल तो बाद देखते हैं क्या बैटर कर सकते हैं। उसका RT-PCR टेस्ट कराने भेजेंगे पिछे और होपफुली जल्दी रिपोर्ट आएगी। बट पेशेंट ना गल कर रहे थे, देखिए कि लगातार प्राइवेट सैक्टर के हॉस्पिटल के द्वारा एक्सप्लॉयटेशन किमें चल रहा है ना। प्लीज़ वीडियो शेयर करो, वीडियो शेयर करो, क्यों करो, ताकि पता चले लोगों, ताकि लाइटली ना लैन, लोग लाइटली ना लैन, है ना। दो मिनट आऊंगे, ठीक है माता जी। कितना आ रहा है ऑक्सीजन लेवल? ऑक्सीजन कितना आ रहा है? 95-96 मेंटेन हो रहा है। बट साढ़े को जब आए थे तो कल कितना से 86 आऊंगे यार। भैन जी राजपुरे तो सीधा इतने आए ने, है ना। प्राइवेट हॉस्पिटल से सरकारी हॉस्पिटल से संगत किसी का भरोसा नहीं रहा ना। पहले आऊंगा यार, तुम कितने पैसे लगा के आए? 3.5 लाख हूँ लग चुका है। हाले भी सर मेडिसिन साढ़िया 2100, 3 दिन की दवाई साढ़ी 2100, 2500, 2250 तक आ रही है। अच्छा, तो अभी मिडिल क्लास हाँ। आपे सोचने की गल है कि इन्ना कोई अफोर्ड साधारण इंसान कितों करेगा जी। अभी सारी अपनी सेविंग्स मेनली लग चुकी ने, लग चुकी एक अद्धी सेविंग रह गई होगी तो साड़ी सारी सेविंग्स लग चुकी ने। एंड हाले भी उन्होंने है कि तुम डिस्चार्ज क्यों करवा रहे थे। अच्छा, तो तुम कह के करवा के आए? 3 दिन अभी मैं बार बार उन्होंने ਸਟਿੰਗ ਕਰਿਆ ਕਿ ਕਰੋ ਸਰ ਡਿਸਚਾਰਜ ਕਰੋ, ਸਾਨੂੰ ਘਰ ਲੈ ਕੇ ਜਾਣਾ ਅਤੇ ਇੱਥੇ ਅਸੀਂ ਨਹੀਂ ਰੱਖਣਾ ਚਾਹੁੰਦੇ ਬਿਕੋਜ਼ ਉੱਥੇ ਬਲੈਕ ਫੰਗਸ ਨਾਮ ਤੋਂ ਵੀ ਬਹੁਤ ਚੀਜ਼ਾਂ ਸ਼ੁਰੂ ਹੋ ਰਹੀਆਂ ਸੀ। ਅੱਛਾ, ਅਸੀਂ ਨਹੀਂ ਰੱਖਣਾ ਚਾਹੁੰਦੇ ਸੀ ਹੋਸਪਿਟਲ ਜਾਣ। ਵੈਸੇ ਵੀ ਕਹਿੰਦੇ ਨਾ ਘਰੇ ਜਲਦੀ ਬੰਦਾ ਠੀਕ ਹੁੰਦਾ ਆਪਣੀ ਫੈਮਲੀ ਦੇ ਨਾਲ ਹੋਏਗਾ। ਉੱਥੇ ਤਾਂ ਡਿਪਰੈਸਿਵ ਬੜਾ ਡਿਪਰੈਸ਼ਨ ਦਾ ਹੁੰਦਾ ਆ ਜਾਂਦਾ। 3 ਦਿਨ ਅਸੀਂ ਲਗਾਤਾਰ ਡਾਕਟਰ ਨੂੰ ਬਾਰ ਬਾਰ ਮੈਂ ਜਾ ਕੇ ਕਰਿਆ ਕਿ ਸਰ ਨਹੀਂ ਸਾਨੂੰ ਛੁੱਟੀ ਚਾਹੀਦੀ, ਅਸੀਂ ਜਾਣਾ। ਹੁਣ ਤੁਹਾਨੂੰ ਪਤਾ ਤੁਹਾਡੇ ਮਦਰ ਪੋਜ਼ਿਟਿਵ ਹੈ ਕਿ ਨੈਗੇਟਿਵ ਹੈ? ਸਰ ਸਾਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿ ਹਾਲੇ ਪੋਜ਼ਿਟਿਵ ਹੈ ਨੈਗੇਟਿਵ ਹੈ। ਦ ਥਿੰਗ ਇਜ਼ ਉਹਨਾਂ ਨੇ ਕੁਝ ਨਹੀਂ ਦੱਸਿਆ ਹੋਣਾ, ਕੋਈ ਨਹੀਂ ਨਾ, ਕੋਈ ਪੋਸਟ ਕੋਵਿਡ ਪੋਸਟ ਟ੍ਰੀਟਮੈਂਟ ਨਹੀਂ ਦੱਸਿਆ ਹੋਇਆ ਮੈਂ ਦੱਸਦਾ। ਭੈਣ ਜੀ ਮੈਨੂੰ ਦੱਸੋ ਤੁਸੀਂ ਉਹ ਇੱਕ ਮੈਨੂੰ ਨੀਲਮ ਹੋਸਪਿਟਲ ਦਾ ਕਿੱਸਾ ਸੁਣਾ ਰਹੇ ਸੀ ਕਿ ਪੇਸ਼ੈਂਟ ਨੂੰ ਐਕਚੁਅਲੀ ਮੇਰੇ ਕੋਈ ਨੋਂ ਨਹੀਂ ਸੀਗੇ, ਉਹਨਾਂ ਦੀ ਮਦਰ ਨੂੰ ਵੈਂਟੀਲੇਟਰ 'ਤੇ ਪਾ ਦਿੱਤਾ ਸੀ ਹਫ਼ਤੇ ਵਾਸਤੇ, ਅਤੇ ਵੈਂਟੀਲੇਟਰ 'ਤੇ ਪਾ ਦਿੱਤਾ ਐਂਡ ਉਹਨਾਂ ਦੇ ਲਿਪਸ ਨੀਲੇ ਪੈ ਚੁੱਕੇ ਸੀ। ਅੱਛਾ, ਮਤਲਬ ਸਾਨੂੰ ਜਿਵੇਂ ਪਤਾ ਚੱਲਿਆ ਜਿਵੇਂ ਉਹਦੀ ਫੈਮਲੀ ਨੇ ਦੱਸਿਆ ਜੀ, ਤਾਂ ਓਬਵੀਅਸਲੀ ਇਹ ਤਾਂ ਇੱਕ ਛੋਟਾ ਬੱਚਾ ਵੀ ਦੱਸ ਸਕਦਾ, ਲਿਪਸ ਨੀਲੇ ਉਦੋਂ ਹੀ ਪੈਂਦੇ ਨੇ ਜਦ ਬੋਡੀ ਫੰਕਸ਼ਨ ਕਰਨੀ ਬੰਦ ਕਰ ਦਿੰਦੀ ਹੈ, ਆਕਸੀਜਨ ਬੰਦ ਹੋ ਜਾਂਦੀ ਹੈ। ਜੇ ਕੋਮਾ 'ਚ ਗਿਆ ਬੰਦਾ ਉਹਦੇ ਕਦੇ ਲਿਪਸ ਨੀਲੇ ਨਹੀਂ ਪੈਂਦੇ, ਪੀਲੇ ਪੈ ਜਾਣਗੇ ਸੁੱਕ ਜਾਣਗੇ। ਅਤੇ ਹੁਣ ਉਹਨਾਂ ਨੂੰ ਜਦ ਬੋਡੀ ਦਿੱਤੀ ਹੈ ਫ੍ਰੀ ਸੀ, ਬੋਡੀ ਫ੍ਰੀਜ਼ਰ 'ਚੋਂ ਦਿੱਤੀ ਹੈ ਉਹਨਾਂ ਨੇ, ਬੋਡੀ ਫ੍ਰੀਜ਼ਰ 'ਚੋਂ ਦਿੱਤੀ ਹੈ। ਇਸ ਤਰ੍ਹਾਂ ਦਾ ਐਕਸਪਲੋਟੇਸ਼ਨ ਚੱਲ ਰਿਹਾ ਪ੍ਰਾਈਵੇਟ ਸੈਕਟਰ ਪ੍ਰਾਈਵੇਟ ਹਸਪਤਾਲ ਚੱਲ ਰਿਹਾ ਸਰ, ਚੱਲ ਰਿਹਾ ਕਿਉਂਕਿ ਪੇਸ਼ੈਂਟ ਆ ਰਹੇ ਸਰਕਾਰੀ ਹਸਪਤਾਲ ਤੋਂ ਆ ਰਹੇ ਉਹ ਵੀ ਤੰਗ ਹੈ, ਤੁਹਾਡੇ ਵਰਗੇ ਹੋਰ ਆ ਰਹੇ ਅੰਦਰ IVY ਦੀ ਨਰਸ ਪਏ ਹੈ, ਉਹ ਕਹਿੰਦੀ ਮੇਰੇ ਤੋਂ 1.5 ਲੱਖ ਰੁਪਏ ਮੰਗ ਲਿਆ।
ਹਸਪੀਟਲ ਨੇ ਖੁਦ ਹੀ ਐਵੇਂ ਹੀ ਆ ਮੇਰੇ ਨਾਲ ਨਾ ਇੱਕ ਲੇਡੀ ਸੀਗੇ ਉਹਦਾ ਮੇਰੇ ਹਸਬੰਡ ਸੀਗੇ ਐਮਰਜੈਂਸੀ ਹਾਂਜੀ ਉਹਨਾਂ ਨੂੰ ਬਹੁਤ ਗੰਦੇ ਵਾਲਾ ਕੋਵਿਡ ਸੀ ਮਤਲਬ ਉਹਨਾਂ ਦੇ ਲੰਗਸ ਬਹੁਤ ਜ਼ਿਆਦਾ ਡੈਮੇਜ ਸੀ ਤੇ ਉਹਨਾਂ ਦੀ ਆਕਸੀਜਨ 75 ਤੋਂ ਉੱਪਰ ਹੀ ਨਹੀਂ ਜਾਂਦੀ ਸੀ ਅੱਛਾ ਉਹਨਾਂ ਨੂੰ ਕੋਵਿਡ ਸੈਂਟਰ 'ਚ ਪਾਤਾ ਤੇ ਆਈ ਥਿੰਕ ਹਫ਼ਤੇ ਬਾਅਦ ਉਹਨਾਂ ਦੀ ਡੈਥ ਹੋ ਗਈ ਡੈਥ ਹੋ ਗਈ ਹੁਣ ਉਹਨਾਂ ਦਾ ਮੈਨੂੰ ਫੋਨ ਆ ਰਿਹਾ ਕਿਉਂਕਿ ਮੈਂ ਜਿਵੇਂ ਜਿਸ ਫੀਲਡ 'ਚ ਹੈਗੀ ਤਾਂ ਉਹ ਕਹਿੰਦੇ ਮੇਰੀ ਮਦਦ ਕਰੋ ਕਿ ਮੈਂ ਇੰਨਾ ਪੈਸਾ ਵੀ ਲਾਤਾ ਪਰ ਮੇਰਾ ਬੰਦਾ ਵੀ ਨਹੀਂ ਬਚਿਆ ਪਿੱਛੇ ਉਹਨਾਂ ਦੇ 3 ਬੱਚੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਪਾਲਣਾ ਤਾਂ ਕਹਿੰਦੇ ਮੇਰੀ ਹੈਲਪ ਕਰੋ ਮੇਰਾ ਪੈਸਾ ਵਾਪਸ ਕਰਾਓ ਜੋ ਇਹਨਾਂ ਨੇ ਫਾਲਤੂ 'ਚ ਲਿਆ ਮੇਰੇ ਤੋਂ ਕਿ ਉਹਨਾਂ ਨੇ ਜਵਾਬ ਵੀ ਦੇ ਦਿੱਤਾ ਸੀ ਕਿ ਲੈ ਜਾਓ ਸਾਡੇ ਹੱਥ ਖੜੇ ਨੇ ਪਰ ਉਹ ਕਹਿੰਦੇ ਕਿ ਅਸੀਂ ਹੁਣ ਕਿੱਥੇ ਲੈ ਕੇ ਜਾਈਏ ਮਤਲਬ ਬੰਦੇ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ ਕਿ ਉਹਨਾਂ ਨੇ ਹੱਥ ਹੀ ਖੜੇ ਕਰਤੇ ਬਟ ਫਿਰ ਵੀ ਕੁਛ ਤਾਂ ਹੁੰਦਾ ਹੀ ਹੈ ਨਾ ਕਿ ਇੰਨੇ ਪੈਸੇ ਵੀ ਲੈ ਰਹੇ ਹੋ ਐਟਲੀਸਟ ਉਹਨੂੰ ਇੰਨਾ ਕਰੋ ਕਿ ਉਹ ਘਰ ਜਾਣ ਜੋਗਾ ਰਹਿ ਜੇ ਬਹੁਤ ਜ਼ਿਆਦਾ ਖਰਾਬ ਹਾਲਤ ਹੈ ਪ੍ਰਾਈਵੇਟ ਤਾਂ ਮੈਂ ਖੁਦ ਮੇਰੀ ਫੈਮਿਲੀ ਦੇ ਲੋਕ ਆਪਣੇ ਨਹੀਂ ਸਮਝਦੇ ਮੈਂ ਦੂਜਿਆਂ ਨੂੰ ਤਾਂ ਉਂਗਲ ਕਰਾਂ ਨਾ ਜਦ ਮੇਰੇ ਆਪਣੇ ਸਮਝਦੇ ਹੋਣ ਉਹਨਾਂ ਨੂੰ ਵੀ ਅਸੀਂ ਕਹਿ ਕੇ ਕਰਦੇ ਹਾਂ ਘਰੇ ਬੈਠੇ ਰਹੋ ਨਾ ਜਾਓ ਬਾਹਰ ਕਿ ਆਲਰੇਡੀ ਇੱਕ ਬੰਦਾ ਪਿਆ ਹੋਇਆ ਮੈਂ ਇੱਕ ਬੰਦੇ ਨੂੰ ਲੈ ਕੇ ਰੁਲਾਂਗੀ ਮੈਂ ਦੋਨਾਂ ਨੂੰ ਲੈ ਕੇ ਰੁਲਾਂਗੀ ਬੜੇ ਪਰੇਸ਼ਾਨ ਹੋ ਤਾਂ ਝੂਠ ਬਹੁਤ ਜ਼ਿਆਦਾ ਚਾਹੇ ਪੇਰੈਂਟਸ ਨੇ ਬਟ ਨਾ ਕਿਤੇ ਨਾ ਕਿਤੇ ਇਹਨਾਂ ਨੂੰ ਲੈ ਕੇ ਇਕੱਲੇ ਤੁਸੀਂ ਤਾਂ ਤੱਕੇ ਖਾ ਰਹੇ ਹੋ ਪਰੇਸ਼ਾਨ ਇਕੱਲੇ ਤਾਂ ਖਾ ਰਹੀ ਹਾਂ ਮੈਨੂੰ ਅੱਜ ਕਹਿ ਲਓ 15-20 ਦਿਨ ਹੋਣ ਵਾਲੇ ਨੇ ਮੈਂ ਕਾਲਜ ਦੀਆਂ ਕਲਾਸਿਸ ਨਹੀਂ ਲਾ ਕੇ ਦੇਖੀਆਂ ਮੈਂ ਖਾਇਆ ਨਹੀਂ ਆ ਟਾਈਮ 'ਤੇ ਮੈਂ ਪੀਤਾ ਨਹੀਂ ਆ ਮੈਂ ਇਹਨਾਂ ਦੀ ਉਸ 'ਚ ਲੱਗੀ ਪਈ ਹਾਂ ਕਦੇ ਹੋਸਪਿਟਲ ਕਦੇ ਘਰ ਕਦੇ ਹੋਸ ਬਿਕੋਜ਼ ਮੇਰੇ ਫਾਦਰ ਖੁਦ ਬਿਮਾਰ ਰਹਿ ਰਹੇ ਸੀ ਉਹਨਾਂ ਨੂੰ ਟਾਈਫਾਇਡ ਹੋ ਗਿਆ ਸੀ ਉਹਨਾਂ ਦੀ ਮੈਡੀਕੇਸ਼ਨ ਕਰਾਵਾਂ ਜਾਂ ਮੈਂ ਇਹਨਾਂ ਦਾ ਉਹ ਕਰਾਂ ਜਾਂ ਆਪਣੀ ਪੜ੍ਹਾਈ ਦੇਖੋ ਜਾਂ ਮੈਂ ਪੜ੍ਹਾਈ ਤਾਂ ਚਲੋ ਤੁਸੀਂ ਰਹਿਣੀ ਤਾਂ 0 ਏ ਪੀ ਆ ਹਲੇ ਉਹ ਤਾਂ ਮੈਨੂੰ ਪਤਾ ਹੀ ਨਹੀਂ ਕਿਆ ਚੱਲ ਰਿਹਾ ਕਿਆ ਨਹੀਂ ਚੱਲ ਰਿਹਾ ਮੈਨੂੰ ਕੁਛ ਨਹੀਂ ਪਤਾ 20 ਦਿਨ ਕਿੰਨੀ ਉਮਰ ਹੈ ਤੁਹਾਡੀ 23 years ਤੁਹਾਡੇ ਹੋਰ ਭੈਣ ਭਰਾ ਹੈਗੇ ਮੇਰਾ ਛੋਟਾ ਬ੍ਰਦਰ ਹੈ ਬਟ ਉਹ ਬਹੁਤ ਛੋਟਾ 23 ਸਾਲ ਦੇ ਹੈ ਔਰ ਬੜੀ ਹਿੰਮਤ ਹੈ ਭੈਣ ਜੀ ਬੜੀ ਤੁਸੀਂ ਹਿੰਮਤ ਮਾਰੋ ਬੜੀ ਅੱਛੀ ਗੱਲ ਹੈ ਸਰ ਮਦਰ ਹੈ ਹੋਰ ਮੈਂ ਜੈਨੂਇਨਲੀ ਇੱਕ ਗੱਲ ਕਹਾਂਗੀ ਜੇ ਕੋਈ ਹੋਰ ਵੀ ਹੁੰਦਾ ਨਾ ਦਾਦੀ ਵਗੈਰਾ ਵੀ ਹੁੰਦੇ ਫਿਰ ਵੀ 1% ਦਿਮਾਗ 'ਚ ਹੋ ਜਾਂਦਾ ਚਲੋ ਕੋਈ ਨਾ ਸ਼ਹਿਰ ਦੇ ਇਲਾਜ ਕਰਾ ਲੈਂਦੇ ਹਾਂ ਮਦਰ ਤੋਂ ਬਿਨਾਂ ਤਾਂ ਘਰ ਪੁੱਠਾ ਪੈ ਜਾਏਗਾ ਮੈਂ ਦੇਖ ਲਿਆ 14 ਦਿਨ 'ਚ ਮੇਰੇ ਘਰ ਦਾ ਕਿਆ ਹਾਲਤ ਹੋ ਗਈ ਹੈ ਮੈਂ ਧੰਨਾ ਸਾਰੀਆਂ ਮਾਵਾਂ ਅੱਗੇ ਜਿਹੜੇ ਕੰਮ ਕਰਦੇ ਮੇਰੇ ਸਰ ਇੱਕ ਪੈਰ ਮੇਰਾ ਹਸਪੀਟਲ ਹੁੰਦਾ ਸੀ ਕਿਉਂਕਿ ਇਹਨਾਂ ਨੂੰ ਘਰ ਦਾ ਖਾਣਾ ਦੇਣਾ ਸੀ ਹਾਊਸ ਵਾਈਫ ਹੋਣਾ ਇੱਕ ਫੁੱਲ ਟਾਈਮ ਜੌਬ ਹੈ ਫੁੱਲ ਟਾਈਮ ਇੱਕ ਪੈਰ ਮੇਰਾ ਘਰ ਹੁੰਦਾ ਸੀ ਬਿਕੋਜ਼ ਮੇਰੇ ਫਾਦਰ ਵੀ ਬਿਮਾਰ ਸੀ ਮੇਰਾ ਨੀਚੇ ਬ੍ਰਦਰ ਵੀ ਹੈ ਜਿਨ੍ਹਾਂ ਨੂੰ ਰੋਟੀ ਨਹੀਂ ਉਹਨਾਂ ਨੂੰ ਰੋਟੀ ਵੀ ਮੈਂ ਹੀ ਉਹ ਦੇਣੀ ਹੈ ਅੱਛਾ ਮਤਲਬ ਮੈਨੂੰ ਆਪਣੇ ਖਾਣ ਪੀਣ ਦਾ ਕੁਝ ਨਹੀਂ ਪਤਾ ਤਿੰਨ ਜੀਵ ਤੁਹਾਡੇ ਉੱਪਰ ਡਿਪੈਂਡੈਂਟ ਹੈ ਹੈਨਾ ਹਾਲੇ ਵੀ ਮੈਨੂੰ ਇਹ ਟੈਨਸ਼ਨ ਆ ਉਹ ਘਰੇ ਚਲੇ ਗਏ ਨੇ ਉਹਨਾਂ ਰੋਟੀ ਦਾ ਕਿਆ ਹੋਏਗਾ ਹਾਲੇ ਵੀ ਮੈਂ ਫੋਨ ਕਰਾਂਗੀ ਆਪਣੇ ਨੇਬਰਸ ਨੂੰ ਕਿ ਤੁਹਾਡੇ ਮਦਰ ਦਾ ਟੈਸਟ ਤਾਂ ਦੇਖ ਲਈਏ 네ਗੇਟਿਵ ਹੈ ਕਿ ਪੋਜ਼ਿਟਿਵ ਹੈ ਫਿਲਹਾਲ ਆਕਸੀਜਨ ਲਗਾ ਕੇ ਸਟੇਬਲ ਕਰ ਰਹੇ ਹਾਂ ਉਸ ਤੋਂ ਬਾਅਦ ਦੇਖਦੇ ਹਾਂ ਪਰ ਡੇ ਕਿੰਨਾ ਖਰਚਾ ਸੀ ਆਕਸੀਜਨ ਦਾ 17 ਵੀ ਲਿਆ ਹੈ 15 ਵੀ ਲਿਆ ਫਲਕਚੁਏਟ ਕਰਦੇ ਰਹਿੰਦੇ ਸੀ ਕੋਈ ਫਿਕਸ ਨਹੀਂ ਸੀ ਬਟ ਮੈਂ ਮੈਕਸਿਮਮ 17 ਦਿੱਤਾ ਹੈ ਆਕਸੀਜਨ ਸੈਂਟਰ ਭਰਾਉਂਦੇ ਤਾਂ 600 ਰੁਪਏ ਲੱਗਦੇ ਆ 600 ਰੁਪਏ ਲੱਗਦੇ ਆ 330 ਉਹ ਵੀ ਥੱਲੇ ਆ ਗਿਆ 330 ਰੁਪਏ ਲੱਗਦਾ ਇੰਨਾ ਬੜਾ ਸੈਂਟਰ ਭਰਾਉਣਾ 330 ਰੁਪਏ ਲੱਗਦੇ ਨਹੀਂ ਪਤਾ ਸਾਡੇ ਤੋਂ 15,000 ਲੈ ਰਹੇ ਸੀ ਦਿਨ ਦਾ ਐਂਡ ਜਿਸ ਦਿਨ ਮੈਂ ਫਸਟ ਦਿਨ ਗਈ ਸੀ ਕਿੱਥੇ 15,000 ਕਿੱਥੇ 330 ਰੁਪਏ ਐਂਡ ਜਿਸ ਦਿਨ ਮੈਂ ਗਈ ਸੀ ਸਰ ਨੂੰ ਗੱਲ ਕਰਨ ਵਾਸਤੇ ਕਿ ਥੋੜ੍ਹੀ ਕਨਸੈਸ਼ਨ ਦੇ ਦਿਓ ਕਿ ਜਾਨਦਾਰ ਹੋ ਸਾਡੇ ਤਾਂ ਅੱਗੋਂ ਇਹ ਸੀ ਕਿ ਅਸੀਂ ਤਾਂ ਸਰਕਾਰੀ ਰੇਟ 'ਤੇ ਤੁਹਾਡੇ ਨਾਲ ਕਰ ਰਹੇ ਹਾਂ ਕਿਉਂਕਿ ਬਿਕੋਜ਼ ਉੱਥੇ 40,000 ਵੀ ਲੈ ਰਹੇ ਨੇ 700 ਰੁਪਏ ਅਸੀਂ ਪਹਿਲਾਂ ਦੇ ਰਹੇ ਸੀ ਸਰਕਾਰੀ ਰੇਟ 330 ਹੈ 7 ਕਿਲੋ ਗੈਸ ਦਾ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਤਾਂ ਹੁਣ ਸਰਕਾਰੀ ਦੇ ਕਰ ਰਹੇ ਹਾਂ ਇਹ ਤੋਂ ਘੱਟ ਤਾਂ ਫਿਰ ਅਸੀਂ ਕਿਆ ਹੀ ਸਰਕਾਰੀ ਰੇਟ 330 ਹੈ ਅੱਛਾ ਹੁਣ ਭੈਣ ਜੀ ਇੱਕ ਗੱਲ ਮੈਂ ਜਾਣਨਾ ਚਾਹੁੰਦਾ ਕਿਉਂ ਭੈਣ ਜੀ ਸਿੱਧਾ ਸਾਡੇ ਕੋਲ ਆਏ ਆ ਰਾਜਪੁਰੇ ਤੋਂ ਇੱਥੇ ਲੈ ਕੇ ਕਿੰਨੇ ਕਿਲੋਮੀਟਰ ਹੈ ਭੈਣ ਜੀ 40-45 ਬਹੁਤ ਹਸਪੀਟਲ ਹੈ ਗਿਆਨ ਸਰ ਵਗੈਰਾ ਇੰਨਾ ਬੜਾ ਹਸਪੀਟਲ ਹੈ ਹੋਰ ਨੇ ਕਈ ਬੰਦਾ ਉੱਥੇ ਲੈ ਕੇ ਜਾਏ ਬੰਦਾ ਉੱਥੇ ਲੈ ਕੇ ਜਾਏ ਜਿੱਥੇ ਬੰਦਾ ਵਾਪਸ ਆਵੇ ਮੈਂ ਝੂਠ ਨਹੀਂ ਕਹਿ ਰਹੀ ਮੈਂ ਅੱਖੋਂ ਦੇਖਿਆ ਉੱਥੇ ਬੰਦਾ ਇੱਕ ਵਾਰ ਅੰਦਰ ਚਲਾ ਗਿਆ ਵਾਪਸ ਨਹੀਂ ਆ ਰਿਹਾ ਉੱਥੇ 70-80% ਦਾ ਮੋਰਟੈਲਿਟੀ ਰੇਟ ਹੈ ਝੂਠ ਨਹੀਂ ਬੋਲ ਰਹੀ ਮੋਰਟੈਲਿਟੀ ਰੇਟ ਹੈ ਇਸ ਟਾਈਮ ਲੋਕ ਨਹੀਂ ਸਮਝ ਰਹੇ ਜਾਣਕਾਰੀ ਸਾਂਝੀ ਕਰਨ ਦੀ ਨਾ ਲੋਕ ਨਹੀਂ ਸਮਝ ਰਹੇ ਭੈਣ ਜੀ ਇਸੇ ਲਈ ਵੀਡੀਓ ਬਣਾ ਰਹੇ ਕਿ ਲੋਕ ਸਮਝਣ ਸ਼ਾਇਦ ਨਹੀਂ ਸਮਝ ਰਹੇ ਸਰ ਤੁਹਾਨੂੰ ਬੋਲਦਾ ਦੇਖ ਕੇ ਮੈਨੂੰ ਬੋਲ ਕੇ ਸਭ ਦੇਖ ਕੇ ਸਮਝਣ ਸਰ ਜਦ ਤੱਕ ਉਹਨਾਂ ਦੇ ਆਪਣੇ ਘਰੋਂ ਜੋ ਕੁਛ ਨਹੀਂ ਹੁੰਦਾ ਨਾ ਉਹਨਾਂ ਨੂੰ ਸੱਚੀ ਸਮਝ ਨਹੀਂ ਆਉਣਾ
ਉਹ ਬੜੇ ਤਾਂ ਇੰਡੀਅਨਸ ਨੂੰ ਇਮੋਸ਼ਨਲ ਫੂਲਸ ਕਹਿੰਦੇ ਨੇ ਮੈਂ ਕਹਿੰਨੀ ਆ ਇਹ ਚੀਜ਼ ਕਿਉਂਕਿ ਇਹ ਸਮਝਦੇ ਨੇ ਜਦ ਤੱਕ ਉਹਨਾਂ ਨੇ ਖੁਦ ਨਾਲ ਨਹੀਂ ਵਾਪਰਦੀ ਉਹਨਾਂ ਨੇ ਉੱਥੇ ਬਾਹਰ ਨਾ ਠੀਕ ਹੈ ਹੋ ਜਾਏਗਾ ਠੀਕ ਹੁਣ ਕਿਆ ਲੈਵਲ ਮੇਨਟੇਨ ਹੋ ਰਿਹਾ 92-93 ਆਪਾਂ ਹੋਰ ਸਟੇਬਲ ਕਰਾਂਗੇ ਠੀਕ ਹੈ ਉਸ ਤੋਂ ਬਾਅਦ ਆਪਾਂ ਟੈਸਟ ਕਰਾਵਾਂਗੇ ਠੀਕ ਹੈ ਦੇਖਦੇ ਕਿਆ ਰਿਪੋਰਟ ਆਉਂਦੀ ਹੈ ਜੇ ਤਾਂ ਪੋਜ਼ਿਟਿਵ ਆਏ ਫਿਰ ਤਾਂ ਅਸੀਂ ਅੰਦਰ ਰੱਖਾਂਗੇ ਤੁਸੀਂ ਜਾਓਗੇ ਨੈਗੇਟਿਵ ਆਏਗੇ ਫਿਰ ਦੇਖਦੇ ਹਾਂ ਬਾਤਚੀਤ ਕਰਦੇ ਹਾਂ ਕਿਵੇਂ ਤੁਹਾਡੇ ਲਈ ਬੈਸਟ ਕਿਆ ਕਰ ਸਕਦੇ ਹਾਂ ਕੰਸਨਟਰੇਟਰ ਦੀ ਸੇਵਾ ਹੋ ਸਕਦੀ ਹੈ ਆਕਸੀਜਨ ਸਿਲੰਡਰ ਦੀ ਸੇਵਾ ਹੋ ਸਕਦੀ ਹੈ ਲੇਕਿਨ ਉਹ ਮੌਕੇ ਦੀ ਗੱਲ ਹੈ ਹੈ ਨਾ ਠੀਕ ਹੈ ਜੀ ਜੀ ਭਾਈ ਸਾਹਿਬ